पूरे 15 दिन लग गए सानू इहदी जिहड़ी प्रॉब्लम सी ਉਹਦਾ एक अल्टरनेटिव ਲੱਭਣ वास्ते। लगभग 12 ਤੋਂ 15 दिन ਪਹਿਲਾਂ ਸਾਡੀ ਗੱਡੀ ਖਰਾਬ ਹੋਈ ਸੀ E20 ਐਥਨੋਲ ਕਰਕੇ, ਠੀਕ ਹੈ। ਫਿਊਲ ਪੰਪ ਜਿਹੜਾ ਸੀ ਉਹ ਫੁੱਲੀ ਡੈਮੇਜ ਹੋ ਚੁੱਕਿਆ ਸੀਗਾ। ਦੈਨ ਇਹ 15 दिन ਜਿਹੜੇ ਆ ਮੇਰੇ ਬਹੁਤ ਔਖੇ ਨਿਕਲੇ ਆ। ਉਹਦਾ ਰੀਜ਼ਨ ਕੀ ਸੀ? ਸਮਾਨ ਨੂੰ ਅਰੇਂਜ ਕਰਨਾ, ਜਗ੍ਹਾ ਜਗ੍ਹਾ ਪਤਾ ਕਰਨਾ। ਫਿਰ ਸਭ ਤੋਂ ਜ਼ਿਆਦਾ ਬੁਰਾ ਤਾਂ ਹੁਣ ਇੱਥੇ ਆ ਕੇ ਲੱਗਿਆ ਜਦੋਂ ਮੈਂ ਗੱਡੀ ਨੂੰ ਇੱਦਾਂ ਬਾਹਰ ਖੜੀ ਹੋ ਕੇ ਦੇਖਿਆ ਆ, ਕਿਉਂਕਿ ਬਹੁਤ ਯਾਰ ਮਿਹਨਤ ਨਾਲ ਮੈਂ ਤਿਆਰ ਕਰ ਰਿਹਾ ਇਹਨੂੰ, ਬੜੇ ਐਫਰਟ ਕੀਤੇ ਆ ਇਸ ਚੀਜ਼ ਦੇ। ਬਹੁਤ ਸਾਰੀਆਂ ਜਿਹੜੀ ਐਕਸਪੈਕਟੇਸ਼ਨਸ ਆ ਮੈਨੂੰ ਇਸ ਗੱਡੀ ਤੋਂ ਹੈਗੀਆਂ ਸੀ, ਬਟ ਕਿਸੇ ਰੀਜ਼ਨ ਕਰਕੇ ਹੁਣ ਜਿਹੜਾ ਤੁਹਾਨੂੰ ਮੈਂ ਆਲਰੇਡੀ ਦੱਸ ਚੁੱਕਿਆ ਵੀ ਗੱਡੀ ਆਪਣੀ ਖਰਾਬ ਹੋ ਗਈ ਸੀ। ਪੰਪ ਜਿਹੜਾ ਆ ਉਹ ਸੋਰਸ ਕਰ ਲਿਆ ਆ, ਠੀਕ ਹੈ। ਅੱਜ ਪਹੁੰਚੇ ਸੀ ਆਪਾਂ ਤਿਮਾਨੋਮੈਟਿਕ ਦੁਬਾਰਾ, ਠੀਕ ਹੈ ਜੀ। ਜੇ ਤੁਹਾਨੂੰ ਅੰਦਰ ਦਾ ਹਾਲਾਤ ਦਿਖਾਈਏ ਨਾ ਤੇ ਭਰੀ ਪਈ ਆ ਵਰਕਸ਼ਾਪ। ਦੇਖੋ ਗੱਡੀਆਂ ਲੱਗੀਆਂ ਪਈਆਂ, 1 2 3 4, ਠੀਕ ਹੈ। 4 ਗੱਡੀਆਂ ਤੇ ਇਹ ਲੱਗੀਆਂ ਤੇ ਆਪਣੀ 5ਵੀਂ ਹੋਊਗੀ। ਰਾਹੁਲ ਜੀ ਅੱਜ ਤੁਸੀਂ ਸਾਡੇ ਨਾਲ ਆਓ। ਚੀਮਾ ਸਾਹਿਬ ਸਾਡੀ ਗੱਡੀ ਨੂੰ ਕਿੰਨਾ ਟਾਈਮ 'ਚ ਅੰਦਰ ਲੈ ਕੇ ਆਓਗੇ ਪਹਿਲਾਂ? 1 ਘੰਟੇ ਪੱਕਾ? ਪੱਕੀ ਬਾਤ। ਟਾਈਮ ਲਗਭਗ 2:30 ਵੱਜ ਗਿਆ। ਹਾਂ 3:30 ਵਜੇ ਅੰਦਰ ਲਾ ਦੇਵਾਂਗੇ। ਪੱਕੀ ਗੱਲ ਹੈ? ਚਲੋ ਜੀ ਠੀਕ ਹੈ, ਓਕੇ। ਸੋ ਰਾਹੁਲ ਨੇ ਸਾਨੂੰ ਟਾਈਮ ਦੇ ਦਿੱਤਾ ਬਾਈ। ਐਕਚੁਅਲ 'ਚ ਸਾਡੀ ਇਹੀ ਗੱਲ ਅੜ ਰਹੀ ਸੀਗੀ ਕਿ ਇੰਨੀਆਂ ਗੱਡੀਆਂ ਯਾਰ ਇਹਨੂੰ ਉੱਥੋਂ ਅੰਦਰ ਕਿਵੇਂ ਲੈ ਕੇ ਜਾਵਾਂਗੇ, ਕਿਉਂਕਿ ਇਹ ਸਾਰੀਆਂ ਗੱਡੀਆਂ ਸਾਨੂੰ ਬਾਹਰ ਕੱਢਣੀਆਂ ਪੈਣੀਆਂ। ਫਿਰ ਜਿਹੜੀ ਆਪਣੇ ਵਾਲੀ ਗੱਡੀ ਹੈ ਉਹ ਅੰਦਰ ਆਊਗੀ, ਦੈਨ ਇਹਦਾ ਕੰਮ ਸ਼ੁਰੂ ਹੋਊਗਾ। ਫਿਲਹਾਲ ਆਪਾਂ ਨੇ ਹੁਣ ਜਾਣਾ ਡਿਟੇਲਿੰਗ ਸਟੂਡੀਓ। ਉੱਥੇ ਆਪਣਾ ਇੱਕ ਵੀਰ ਆਇਆ ਉਹਨੂੰ ਵੀ ਮਿਲਣਾ ਆ, ਤੇ ਥੋੜ੍ਹਾ ਬਹੁਤਾ ਤੁਹਾਨੂੰ ਉੱਧਰ ਦਾ ਵੀ ਸੀਨਸ ਦਿਖਾਉਂਦੇ ਆ ਵੀ ਕੀ ਚੱਲ ਰਿਹਾ ਕੀ ਨਹੀਂ। ਲਗਭਗ 1 ਘੰਟਾ ਤਾਂ ਹੁਣ ਇਹਨਾਂ ਦਾ ਲੰਚ ਆ, ਤੇ ਆਪਾਂ ਚੱਲਦੇ ਹਾਂ ਡਿਟੇਲਿੰਗ ਸਟੂਡੀਓ, ਦੇਖਦੇ ਹਾਂ ਕੀ ਬਣਦਾ। ਗੱਡੀ ਨੂੰ ਨਾ ਐਵੇਂ ਬਾਹਰ ਦੇਖ ਕੇ ਨਾ ਵੀ ਉਹ ਬਿਲਕੁਲ ਹੀ ਲਵਾਰਿਸ ਟਾਈਪ ਜੀ ਖਲੋਤੀ ਆ, ਦਿਲ 'ਚ ਦਰਦ ਹੋਇਆ ਯਾਰ। ਮੈਨੂੰ ਫੀਲ ਹੋਇਆ ਵੀ ਨਹੀਂ ਯਾਰ ਇਸ ਗੱਡੀ ਨੂੰ ਮੈਂ ਮਤਲਬ ਚਾਹੇ ਪੁਰਾਣੀ ਹੈ, ਚਾਹੇ ਮੇਰਾ ਉਹ ਬਿਲਡ ਆ, ਚਾਹੇ ਮੈਂ ਉਹ ਪਤਾ ਨਹੀਂ ਕਿੰਨੀ ਵਾਰੀ ਉਹ ਲੱਗਣੀ ਹੈ, ਕਿੰਨੀ ਵਾਰੀ ਉਹ ਟੁੱਟਣੀ ਹੈ, ਬਟ ਫਿਰ ਵੀ ਦਿਲ 'ਚ ਇੱਕ ਚੀਜ਼ ਸੀ ਹੋਈ ਵੀ ਯਾਰ ਨਹੀਂ ਇੱਦਾਂ ਨਹੀਂ ਇਹ ਹੋਣੀ ਚਾਹੀਦੀ, ਇੱਦਾਂ ਨਹੀਂ ਖੜਨੀ ਚਾਹੀਦੀ। ਤਾਂ ਹੀ ਮੈਂ ਸੋਚਿਆ, ਮੈਂ ਕਿਹਾ ਕੁਝ ਪਲਾਨ ਹੋਰ ਵੀ ਸੀਗੇ, ਉਹਨਾਂ ਨੂੰ ਮੈਂ ਛੱਡਤਾ। ਮੈਂ ਕਿਹਾ ਪਹਿਲਾਂ ਗੱਡੀ ਜਲਦੀ ਤੋਂ ਜਲਦੀ ਇਹਨੂੰ ਸਟਾਰਟ ਕਰੀਏ, ਰੋਡ 'ਤੇ ਲੈ ਕੇ ਆਈਏ, ਇੱਕ ਆਪਦੀ ਜਗ੍ਹਾ 'ਤੇ ਜਾ ਕੇ ਇਹਨੂੰ ਪਾਰਕ ਕਰੀਏ, ਤਾਂ ਕਿ ਮੈਨੂੰ ਥੋੜ੍ਹਾ ਜਿਹਾ ਹੌਸਲਾ ਹੋਵੇ ਵੀ ਹਾਂ ਮੇਰੀ ਗੱਡੀ ਸਹੀ ਆ ਹੁਣ, ਠੀਕ ਆ। ਸੋ ਫਿਲਹਾਲ ਤਾਂ ਹੁਣ ਡਿਟੇਲਿੰਗ ਸਟੂਡੀਓ ਚੱਲਦੇ ਹਾਂ, ਹਰਦੀਪ ਨਾਲ ਮੁਲਾਕਾਤ ਕਰਦੇ। ਬਹੁਤ ਦਿਨ ਹੋ ਗਏ ਕਿਉਂਕਿ ਜਿੱਦਣ ਦੀ ਗੱਡੀ ਖਰਾਬ ਹੋਈ ਹੈ ਮੈਂ ਕੁਝ ਮਸਲਿਆਂ 'ਚ ਬਿਜੀ ਸੀਗਾ, ਉਹ ਵੀ ਮੇਰੇ ਦਿਮਾਗ 'ਚ ਚੱਲ ਰਹੇ ਸੀਗੇ, ਬਟ ਮੈਂ ਡਿਸਕਸ ਨਹੀਂ ਕਰ ਸਕਦਾ ਹਾਲੇ। ਉਹ ਆਉਣ ਵਾਲੇ ਟਾਈਮ 'ਚ ਵਲੌਗਸ ਦੇ ਵਿੱਚ ਹੀ ਤੁਹਾਨੂੰ ਦੱਸੇ ਜਾਣਗੇ ਵੀ ਉਹਨਾਂ ਦੇ ਉੱਪਰ ਵਰਕ ਹੋ ਰਿਹਾ ਆ। ਫਿਰ ਉਸ ਤੋਂ ਬਾਅਦ ਜਿੱਦਾਂ ਹੀ ਆਪਣੇ ਕੋਲ ਫਿਊਲ ਪੰਪ ਆਇਆ, ਮੈਨੇ ਕਿਹਾ ਹੁਣ ਸ਼ੁਰੂ ਕਰਦੇ ਹਾਂ ਇਸ ਕੰਮ ਨੂੰ। ਸੋ ਜੀ ਕਾਫੀ ਟ੍ਰੈਫਿਕ ਨੂੰ ਕ੍ਰਾਸ ਕਰਕੇ ਹੁਣ ਆਪਾਂ ਪਹੁੰਚ ਗਏ ਡਿਟੇਲਿੰਗ ਸਟੂਡੀਓ। ਆ ਜਾਓ ਅੰਦਰ ਚੱਲਦੇ ਹਾਂ ਤੇ ਮਿਲਦੇ ਹਾਂ ਹਰਦੀਪ ਨੂੰ। ਯੋ ਸਿੰਘ ਕੀ ਹਾਲ ਚਾਲ? ਵਧੀਆ ਵੀਰਾਂ, ਵਧੀਆ ਸੁਣਾ। ਬੜੇ ਦਿਨਾਂ ਬਾਅਦ ਮੈਂ ਯਾਰ ਜਿੱਦਣ ਦੀ ਗੱਡੀ ਖਰਾਬ ਹੋਈ ਨਾ ਉਸ ਦਿਨ ਦਾ ਬਸ ਉਲਝਣ 'ਚ ਹੀ ਆ ਕਿ ਅੱਜ ਇਹ ਰਹਿ ਗਿਆ, ਅੱਜ ਜੋ ਹੋ ਗਿਆ। ਮੇਨ ਗੱਲ ਇਹ ਨਾ ਵੀ ਫਿਊਲ ਪੰਪ ਦਾ ਬੜਾ ਇਸ਼ੂ ਸੀਗਾ। ਇੱਕ ਤਾਂ ਮਾਡਲ ਪੁਰਾਣਾ, ਹਾਂ ਇੱਕ ਤਾਂ ਮਾਡਲ ਪੁਰਾਣਾ, ਉੱਤੋਂ ਫਿਰ ਸੋਰਸ ਵੀ ਘੱਟ ਹੈ ਆਪਣੇ ਇੱਥੇ। ਫਿਊਲ ਪੰਪ ਤਾਂ ਆ ਗਿਆ, ਬਟ ਇੱਕ ਆਪਾਂ ਪਲਾਨ ਕੀਤਾ ਸੀਗਾ ਉਹ ਡ੍ਰੌਪ ਕਰਨਾ ਪੈ ਗਿਆ ਆਪਾਂ ਨੂੰ। ਉਹ 20 ਤੋਂ 25 ਦਿਨ ਬਾਅਦ ਦੁਬਾਰਾ ਉਹਨੂੰ ਸ਼ੁਰੂ ਕਰਾਂਗੇ, ਠੀਕ ਹੈ। ਆਓ ਜੀ ਚੱਲਦੇ ਹਾਂ ਹੁਣ ਦੂਜੀ ਵਰਕਸ਼ਾਪ ਤੇ। ਪੂਰੀ ਕੱਟ ਦੇ ਚੱਲ ਚੱਲ ਹਟਾ ਦੋ। ਉਹ ਜੀ ਅੰਕਲ ਕਹਿੰਦੇ ਇੱਟਾਂ ਤਾਂ ਹਟਾ ਲਓ, ਪਹਿਲਾਂ ਹੀ ਲੱਗੇ ਹੋਏ ਆ। ਬਹੁਤ ਨਾ ਔਖੀ ਘੜੀ ਹੁੰਦੀ ਆ ਆਪਣੀ ਗੱਡੀ ਨੂੰ ਇਦਾਂ ਦੇਖਣਾ, ਟੋ ਹੁੰਦੀ ਹੋਈ। ਸੋ ਜੀ ਹੁਣ ਬਸ ਇਹਨੂੰ ਲਿਫਟ ਤੇ ਚੜਾ ਦਿੰਨੇ ਆ। ਲਿਫਟ ਤੇ ਚੜਾ ਕੇ ਜੋ ਵੀ ਇਹਦੇ ਕੰਮ ਆ ਉਹ ਕਰਨੇ ਸ਼ੁਰੂ ਕਰਦੇ ਆ ਆਪਾਂ। ਬਾਈ ਹੁਣ ਨਾ ਕ੍ਰਾਸ ਫਿੰਗਰ ਵਾਲਾ ਸੀਨ ਹੋ ਗਿਆ ਆ ਕਿ ਤੇਲ ਪਾ ਰਹੇ ਆ ਸੈਪਰੇਟ ਕਰਕੇ ਇਹਦੇ ਚੋਂ, ਠੀਕ ਹੈ। ਫਿਲਹਾਲ 5 ਲੀਟਰ ਦਾ ਜਾਰ ਭਰ ਕੇ ਮੈਂ ਭੇਜਿਆ ਉੱਧਰ, ਉਹ ਪਾ ਰਹੇ ਆ ਤੇਲ ਨੂੰ, ਠੀਕ ਹੈ। ਦੈਨ ਦੇਖਦੇ ਆ ਬਾਈ ਗੱਡੀ ਨੂੰ ਸਟਾਰਟ ਕਰਕੇ ਕੀ ਆਂਦੀ ਹੈ ਗੱਡੀ, ਸਟਾਰਟ ਹੁੰਦੀ ਆ ਕਿ ਨਹੀਂ। ਬਸ ਆਹੀ ਸੀਨ ਆ ਹਲੇ, ਬਸ ਤੇਲ ਪਾਉਣ ਲੱਗੇ ਹੋਏ ਆ। ਕੌਣ ਚਾਬੀ ਇਹ ਜਾਈਓ ਜੀ ਉਸਤਾਦ ਜੀ, ਜਾਂ ਤੋ ਜਾ ਲੋ ਜੀ। ਸਾਨੂੰ ਇੱਥੇ ਵੀ ਇੱਕ ਸਰਪ੍ਰਾਈਜ਼ ਮਿਲ ਰਿਹਾ।
चाबी ऑन कर बस, दोबारा कर काट के। वो भैया सेल्फ देनी पड़ेगी, क्रैंक के बाद ही चलता है इसका। अच्छा क्रैंक क्रैंक वो कर सेल्फ मार। बस लो जी वीरो, हाले तक तो जीरो रिस्पॉन्स आ, पंप चल रहा आ बट गड्डी स्टार्ट नहीं हुई हले, देखते हैं की जाती है। सो जी लंच टाइम हो गया आ, ਇਹਦੀ ਹੁਣ ਰੇਲਿੰਗ ਵਗੈਰਾ ਖੋਲਣੀ ਪਊਗੀ ਆਪਾਂ ਨੂੰ। ਆ ਫਿਊਲ ਰੇਲ ਹੋ ਗਈ, ਇੰਜੈਕਟਰ ਹੋ ਗਏ, ਉਹ ਕਲੀਨ ਕਰਕੇ ਫਿਰ ਇਹਨੂੰ ਸਟਾਰਟ ਕਰਾਂਗੇ ਦੁਬਾਰਾ। ਤੇ ਫਿਲਹਾਲ ਲੰਚ ਟਾਈਮ ਹੈ, ਆਪਾਂ ਵੀ ਚੱਲਦੇ ਹਾਂ ਘਰ ਨੂੰ ਤੇ ਰੋਟੀ ਪਾਣੀ ਖਾ ਕੇ ਫਿਰ ਵਾਪਸੀ ਆਉਨੇ ਆ। ਬਟ ਯਾਰ ਐਜ਼ ਐਕਸਪੈਕਟਡ ਮੈਨੂੰ ਲੱਗ ਹੀ ਰਿਹਾ ਸੀਗਾ ਵੀ ਹਾਂ ਪਿੱਛੋਂ ਤਾਂ ਇੰਨਾ ਕੁਝ ਹੋਇਆ ਆ, ਫਰੰਟ ਤੋਂ ਵੀ ਕੋਈ ਨਾ ਕੋਈ ਆਪਾਂ ਨੂੰ ਜਗੜ ਜੰਗਾ ਛੇੜਨਾ ਪੈਣਾ ਤਾਂ ਹੀ ਕੁਝ ਹੋਊਗਾ। ਲੈਟਸ ਸੀ ਕੀ ਬਣਦਾ ਹੈ। ਫਿਲਹਾਲ ਮੈਂ ਵਰਕਸ਼ਾਪ ਵਾਪਸ ਆਇਆ ਸੀਗਾ ਤੇ ਦੇਖਿਆ ਤੇ ਆਪਾਂ ਜਿਹੜੇ ਇੰਜੈਕਟਰ ਆ ਇਹ ਬਾਹਰ ਕੱਢਤੇ ਆ, ਫਿਊਲ ਰੇਲ ਤੋਂ ਫਿਊਲ ਸਪਲਾਈ ਕੱਢਤੀ ਆ। ਜਿਹੜਾ ਪਹਿਲਾਂ ਫਿਊਲ ਨਿਕਲਿਆ ਸੀ ਉਹ ਤੁਸੀਂ ਲਾਸਟ ਕਲਿੱਪ 'ਚ ਦੇਖਿਆ ਹੋਣਾ ਹੈ, ਆਹ ਸੀਗਾ। ਇਹ ਥੱਲੇ ਗੰਦ ਹੈ ਇਹਦੇ, ਦੇਖੋ ਕਿੰਨਾ, ਠੀਕ ਹੈ। ਤੇ ਹੁਣ ਸਾਨੂੰ ਸ਼ੰਕਾ ਆ ਕਿ ਹਾਂ ਇਹਦਾ ਜਿਹੜਾ ਫਿਊਲ ਇੰਜੈਕਟਰ ਆ ਹੈ ਨਾ, ਇਹਨੂੰ ਵੀ ਇੱਕ ਵਾਰੀ ਆਪਾਂ ਨੂੰ ਦੇਖਣਾ ਪੈਣਾ, ਇਹ ਕਿਤੇ ਚੌਕ ਨਾ ਹੋਵੇ ਇਹਨਾਂ 'ਚੋਂ ਕੋਈ, ਠੀਕ ਹੈ। ਤੇ ਆਹ ਜਿਹੜੀ ਏਰੀਆ ਆ ਇਹਦੀ ਵੀ ਸਭ ਵਧੀਆ ਤਰੀਕੇ ਨਾਲ ਸਫਾਈ ਸਫੂਈ ਕਰਕੇ ਫਿਰ ਇਹਨੂੰ ਫਿੱਟ ਕਰਦੇ। ਬਹੁਤ ਔਖੇ ਨਿਕਲੇ ਆ ਇਹ, ਮੈਂ ਹੈਲਪ ਕੀਤੀ ਹੈ ਨਾਲ ਆ ਕੇ ਤੇ ਮੈਂ ਦੇਖਿਆ ਬਈ ਕਿੰਨਾ ਔਖਾ ਕੰਮ ਹੈ ਇਹ ਵੀ। ਚਲੋ ਇਹ ਹੋ ਜਾਊਗਾ ਵੀ ਇੱਦਾਂ ਗੱਡੀ ਬਿਲਡ ਕਰਨ ਦਾ ਫਾਇਦਾ ਇਹ ਆ ਕਿ ਇਨ ਫਿਊਚਰ ਜੇ ਗੱਡੀ ਕੁਝ ਵੀ ਅਨਵਾਂਟਡ ਚੀਜ਼ਾਂ ਕਰਦੀ ਹੈ ਤਾਂ ਆਪਾਂ ਨੂੰ ਸਮਝ ਹੋਊਗੀ ਵੀ ਹਾਂ ਕਿੱਥੋਂ ਅਸੀਂ ਕਿਹੜੀ ਚੀਜ਼ ਛੇੜਨੀ ਹੈ ਕਿ ਇਹ ਠੀਕ ਹੋ ਜਾਏ। ਫਿਲਹਾਲ ਟਰਾਇਲਸ ਚੱਲ ਰਹੇ ਆ ਤੇ ਨਾਲ ਨਾਲ ਇਹ ਜਿਹੜੀ ਸਟਰਗਲ ਹਸਲ ਹੈ ਇਹ ਵੀ ਚੱਲ ਹੀ ਰਹੀ ਹੈ। ਪੁਰਾਣੀ ਪ੍ਰੋਬਲਮ ਤਾਂ ਹੱਲ ਹੋਈ ਨਹੀਂ, ਇੱਕ ਹੋਰ ਨਵੀਂ ਡਿਟੈਕਟ ਹੋ ਗਈ, ਸਾਡੇ ECU 'ਚ ਵੀ ਪ੍ਰੋਬਲਮ ਆਈ ਹੈ। ECU ਨੂੰ ਪਾਣੀ ਲੱਗਾ ਸੀਗਾ ਜਿਹਦੇ ਕਰਕੇ ਇਹਦੀਆਂ ਮੇਨ ਪਿੰਨਾਂ ਸੀ ਜਿਨ੍ਹਾਂ 'ਚੋਂ ਕਰੰਟ ਲੱਗ ਕੇ ਤੇ ਉਹ ECU ਔਨ ਹੁੰਦਾ ਆ, ਉਹ ਪਿੰਨਾਂ ਜਿਹੜੀਆਂ ਉਹ ਖ਼ਰਾਬ ਹੋ ਗਈਆਂ। ਤੇ ਫਿਲਹਾਲ ਇਹਨੂੰ ਖੋਲ ਕੇ ਦੇਖਿਆ ਸੀਗਾ ਤੇ ਅੰਦਰ ਵੀ ਪਾਣੀ ਲੱਗਿਆ ਹੋਇਆ, ਛੋਟੇ ਛੋਟੇ ਕੰਪੋਨੈਂਟਸ ਆ। ਬਾਕੀ ਦੇਖਦੇ ਆ ਕਿੰਨੇ ਕੁ ਬਚੇ ਆ ਕਿੰਨੇ ਕੁ ਨਹੀਂ। ਸੋ ਫਿਲਹਾਲ ਹੁਣ ਜੇ ਗੱਲ ਕਰੀਏ ਨਾ, ਸਵੇਰ ਦੇ ਆਪਾਂ ਮਿਹਨਤ ਕਰ ਰਹੇ ਸੀਗੇ ਕਿ ਯਾਰ ਸਾਡੀ ਗੱਡੀ ਦਾ ਸਿਰਫ ਫਿਊਲ ਪੰਪ ਹੀ ਖਰਾਬ ਹੈ, ਫਿਊਲ ਪੰਪ ਪੈ ਕੇ ਇਹਨੇ ਚੱਲ ਜਾਣਾ ਆ। ਬਟ ਜਦੋਂ ਅਸੀਂ ਸਾਰਾ ਕੁਝ ਫਿੱਟ ਕਰ ਲਿਆ, ਫਿਊਲ ਰੇਲ ਕਲੀਨ ਕਰਕੇ ਗੱਡੀ ਨੂੰ ਸੈਲਫ ਮਾਰ ਕੇ ਦੇਖਿਆ ਤੇ ਜਿਹੜੇ ਫਿਊਲ ਇੰਜੈਕਟਰ ਸੀ ਉਹਨਾਂ 'ਚ ਸਪਲਾਈ ਹੀ ਨਹੀਂ ਆ ਰਹੀ ਸੀਗੀ। ਬਹੁਤ ਜ਼ਿਆਦਾ ਉਲਝੇ ਪਏ ਸੀਗੀ, ਸਪਲਾਈ ਕਿਉਂ ਨਹੀਂ ਆ ਰਹੀ, ਕੀ ਪ੍ਰੋਬਲਮ ਹੋ ਗਈ। ਅਸੀਂ ਸਾਰੇ ਫਿਊਜ਼ਿਸ ਚੈੱਕ ਕਰ ਲਏ, ਸਾਰਾ A to Z ਜਿੰਨਾ ਵੀ ਇਲੈਕਟ੍ਰੋਨਿਕ ਸਿਸਟਮ ਸੀ ਸਾਰਾ ਚੈੱਕ ਕਰ ਲਿਆ। ਲਾਸਟ ਤੇ ਬਚਿਆ ਸੀਗਾ ECU। ਜਦੋਂ ECU ਨੂੰ ਚੈੱਕ ਕੀਤਾ, ਉਹਦੇ ਕਪਲਰ ਖੋਲ੍ਹਿਆ, ਨਾਲ ਹੀ ਪਤਾ ਲੱਗ ਗਿਆ ਕਿ ਕੰਮ ਹੋ ਗਿਆ ECU ਦਾ। ਟੈਨਸ਼ਨ ਜਿਹੜੀ ਆ ਨਾ ਉਹ ਘੱਟ ਨਹੀਂ ਰਹੀ, ਵੱਧ ਰਹੀ ਆ ਹੋਰ ਵੀ। ਨਾਲ ਲੱਗਦਾ ਹੀ ਆਪਾਂ ਇਹਦੇ ਸਪਾਰਕ ਪਲੱਗ ਵਗੈਰਾ ਖੋਲ੍ਹ ਕੇ ਚੈੱਕ ਕੀਤੇ ਸੀਗੇ ਤੇ ਉਹਨਾਂ 'ਚ ਤਾਂ ਕੋਈ ਐਸਾ ਪ੍ਰੋਬਲਮ ਨਹੀਂ ਹੈਗੀ, ਉਹ ਠੀਕ ਹੈ, ਹਲੇ ਚੱਲ ਸਕਦੇ ਆ। ਰੇਡੀਅਮ ਹੀ ਹੁੰਦੇ ਉਹਨੂੰ, ਰੇਡੀਅਮ ਹੀ ਸਪਾਰਕ ਪਲੱਗ ਆਉਂਦੇ ਆ NGK ਦੇ, ਠੀਕ ਹੈ। ਤੇ ਉਹਨਾਂ ਨੂੰ ਹਲੇ ਛੇੜਨ ਦੀ ਲੋੜ ਨਹੀਂ ਹੈ। ਇਹ ਆਪਣੇ ਮੇਨ ਫਿਊਲ ਇੰਜੈਕਟਰ ਹੋ ਗਏ, ਠੀਕ ਹੈ ਜੀ। ਫਿਊਲ ਰੇਲ ਸਾਰੀ ਦੀ ਸਾਰੀ ਆਪਾਂ ਸਾਫ਼ ਕਰਤੀ ਸੀਗੀ। ਸਾਨੂੰ ਇਹੀ ਕਾਰਨ ਲੱਗ ਰਿਹਾ ਸੀ ਪਹਿਲਾਂ ਵੀ ਸ਼ਾਇਦ ਫਿਊਲ ਜਿਹੜੇ ਇੰਜੈਕਟਰ ਆ ਉਹ ਚੌਕ ਹੋ ਗਏ ਆ, ਬਟ ਫਿਊਲ ਇੰਜੈਕਟਰ ਤਾਂ ਠੀਕ ਹੈ, ਡਾਇਰੈਕਟ ਸਪਲਾਈ ਦੇ ਕੇ ਦੇਖੀ ਸੀ। ਪਰ ਆਹ ਜਿਹੜੀ ਪ੍ਰੋਬਲਮ ਹੈ ਇਹ ਅਲੱਗ ਹੀ ਨਿਕਲ ਕੇ ਆਈ ਹੈ ਜਿਹੜੀ ECM ਵਾਲੀ ਹੈ। ਕਿਉਂਕਿ ਜਿਸ ਦਿਨ ਗੱਡੀ ਬੰਦ ਹੋਈ ਸੀ ਨਾ ਉਸ ਦਿਨ ਸਾਨੂੰ ਪਤਾ ਤਾਂ ਲੱਗ ਗਿਆ ਸੀ ਵੀ ਇਹਦੇ 'ਚ ਇਹ ਪ੍ਰੋਬਲਮ ਹੈਗੀ ਆ ਵੀ ਪਾਣੀ ਲੱਗ ਰਿਹਾ ECU ਨੂੰ, ਬਟ ਇੰਨਾ ਨਹੀਂ ਸੀ ਪਤਾ ਵੀ ਅੰਦਰ ਤੱਕ ਲੱਗ ਜਾਊਗਾ ਪਾਣੀ। ਸੋ ਫਿਲਹਾਲ ਦੀ ਘੜੀ ਇਹਦੇ 'ਚ ਆਪਾਂ ਇੱਕ ਵਾਇਰ ਲਾਉਣ ਲੱਗੇ ਹਾਂ। ਜਿਹੜੀ ਆਪਣੀ ਪਿੰਨ ਟੁੱਟੀ ਹੈ ਨਾ ਉਹਦੀ ਜਗ੍ਹਾ ਇੱਕ ਵਾਇਰ ਲਾ ਕੇ ਡਾਇਰੈਕਟ ਉਹਦੇ ਨਾਲ ਲਾ ਦਾਂਗੇ ਕਪਲਰ ਦੇ ਵਿੱਚ ਵਾਇਰ, ਤੇ ਫਿਰ ਇੱਕ ਵਾਰੀ ਸਟਾਰਟ ਕਰਕੇ ਦੇਖਾਂਗੇ ਗੱਡੀ ਨੂੰ ਸਟਾਰਟ ਹੁੰਦੀ ਹੈ ਕਿ ਨਹੀਂ। ਪਹਿਲਾਂ ਤਾਂ ਇਹੀ ਹੈ, ਇੱਕ ਵਾਰੀ ਵਾਇਰ ਲੱਗ ਜਾਵੇ। ਸਪਲਾਈ ਨਹੀਂ ਆਈ, ਸਾਰਾ ਦਿਨ ਹੋ ਗਿਆ ਮੱਥੇ ਮਾਰਦੇ ਨੂੰ, ਪਤਾ ਹੋਣ ਲੱਗਾ ਵੀ ECU ਕਰਕੇ ਪ੍ਰੋਬਲਮ ਹੈ। ਕਿਉਂਕਿ ਐਕਸਪੈਕਟਡ ਨਹੀਂ ਸੀ ਯਾਰ, ਬਹੁਤ ਕਵਰ ਜਗ੍ਹਾ ਹੁੰਦੀ ਹੈ, ਕਾਫੀ ਕਵਰ ਕੀਤੀ ਹੁੰਦੀ ਹੈ। ਇਹ ਸੀਨ ਸਮਝ ਹੀ ਨਹੀਂ ਸੀ ਆ ਰਿਹਾ ਵੀ ਇਹ ਹੋ ਸਕਦਾ। भैया जी ऐसे ना बोलो यार, गाड़ी स्टार्ट होगी। चलो जी, होप सो सारा कुछ सही हो जाए। एक बार इधर आयो, जे स्टार्टिंग होंगी है ना इतने सप्लाई आ जाएगी, इंजैक्टर से स्प्रे करने लग जाएंगे। ओ चल गए चल गए चल गए चल गए चल गए चल गए, बंद कर दो।
ये लगाओ, इसको कवर लगाओ एसीएम का पहले। ਫਾਈਨਲੀ ਸਾਡੀ ਗੱਡੀ ਜਿਸ ਚੀਜ਼ ਦਾ ਇੰਤਜ਼ਾਰ ਕਰਾ ਰਹੀ ਸੀ ਨਾ ਸਾਨੂੰ ਵਾਰ-ਵਾਰ ਵੀ ਇਹ ਹੋਊਗਾ ਕਿ ਨਹੀਂ, ਹੋ ਗਿਆ ਹੈ। ਆਪਣਾ ਕੰਮ ਕੰਪਲੀਟ ਹੋ ਗਿਆ ਇਸ ਚੀਜ਼ ਦਾ, ਬਸ ਹੁਣ ਫਿਟਿੰਗ ਬਾਕੀ ਆ। ਫਿਲਹਾਲ ਤਾਂ ਟੈਂਕ ਵੀ ਹਲੇ ਆਪਾਂ ਟੈਂਪਰੇਰੀ ਮਾਊਂਟ ਕੀਤਾ ਆ, ਡਰਾਈਵ ਸ਼ਾਫਟ ਲੱਗਣੀ ਆ, ਹੋਰ ਵੀ ਕਾਫੀ ਥੱਲੇ ਦੀ ਅਸੈਸਰੀ ਹੈ ਜਿਹੜੀ ਰਹਿ ਰਹੀ ਆ। ਬਟ ਜਿਹੜਾ ਮੇਨ ਸਵੇਰ ਦਾ ਅਸੀਂ ਉਲਝ ਰਹੇ ਸੀ ਨਾ ਵੀ ਇਹ ਕਿਉਂ ਨਹੀਂ ਹੋ ਰਿਹਾ ਸੈੱਟ, ਕਿਉਂ ਨਹੀਂ, ਕਿਆ ਦਿੱਕਤ ਆ ਗਈ ਜਿਹੜਾ ਵੀ ਇਹ ਇੰਜੈਕਟਰ ਸਪਰੇਅ ਨਹੀਂ ਕਰ ਰਹੇ, ਉਹ ਹੁਣ ਪਤਾ ਲੱਗਾ ਤੇ ਉਹ ਸੋਲਵ ਵੀ ਹੋ ਗਿਆ। ਸੋ ECM ਦਾ ਜਿਹੜਾ ਵਰਕ ਹੈ ਉਹ ਕੰਪਲੀਟ ਹੋ ਗਿਆ ਆ ECU ਦਾ, ਤੇ ਹੁਣ ਰਹਿ ਗਈ ਆਪਣੀ ਫਿਊਲ ਰੇਲ ਟਾਈਟ ਹੋ ਰਹੀ ਹੈ। ਦੈਨ ਇੱਕ ਪਾਈਪ ਲਾ ਕੇ ਉਸ ਤੋਂ ਬਾਅਦ ਇਹਨੂੰ ਕ੍ਰੈਂਕਿੰਗ ਕਰਕੇ ਦੇਖਾਂਗੇ ਕਿ ਹਾਂ ਇਹ ਸਟਾਰਟ ਹੁੰਦੀ ਹੈ ਕਿ ਨਹੀਂ। ਹੋ ਜਵੇ ਯਾਰ, ਬਹੁਤ ਟਾਈਮ ਹੋ ਗਿਆ ਹੁਣ दिल च पीड़ा हो रही है, अब दिल सहन नहीं कर रहा ये चीज़ें, मसले बढ़ते जा रहे हैं हमारे। ओए होए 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 होए, ਪਤਾ ਨਹੀਂ ਯਾਰ ਕੀ ਚੱਕਰ ਹੋ ਗਿਆ। ਹੁਣ ਸਾਡੇ ਵੱਲੋਂ ਤਾਂ ਸਾਰਾ ਕੁਝ ਅਸੀਂ ਕਰਤਾ ਆ, ECM ਦੀ ਜੋ ਦਿੱਕਤ ਸੀ ਉਹ ਵੀ ਰਿਪੇਅਰ ਕਰਤੀ ਆ, ਫਿਊਲ ਦਾ ਵੀ, ਪੰਪ ਦਾ ਵੀ ਹੋ ਗਿਆ ਆ। ਹੁਣ ਇੱਕ ਵਾਰੀ ਦੁਬਾਰਾ ਹੀ ਲਾ ਕੇ ਦੇਖਦੇ ਹਾਂ ਸਕੈਨਰ, ਗੱਡੀ ਕੀ ਕਹਿ ਰਹੀ ਹੈ। ਸੋ ਜੀ ਹਾਲ ਫਿਲਹਾਲ ਟਾਈਮ ਜਿਹੜਾ ਆ ਉਹ 6 ਵਜੇ ਦਾ ਹੋ ਗਿਆ ਆ, ਗੱਡੀ ਸਟਾਰਟ ਹੋਣ ਦਾ ਨਾਂ ਨਹੀਂ ਲੈ ਰਹੀ, ਤੇ ਵਲੌਗ ਕਾਫੀ ਜ਼ਿਆਦਾ ਲੰਬਾ ਹੋ ਗਿਆ ਆ। ਮੈਂ ਨਹੀਂ ਚਾਹੁੰਦਾ ਕਿ ਹੋਰ ਜ਼ਿਆਦਾ ਲੰਬਾ ਹੋਵੇ। ਪਹਿਲਾਂ ਇਹਦਾ ਸੋਲੂਸ਼ਨ ਲੱਭਦੇ ਹਾਂ ਅਸੀਂ, ਤੇ ਇਹਨੂੰ ਸਟਾਰਟ ਕਰਦੇ ਹਾਂ, ਫਿਰ ਤੁਹਾਡੇ ਸਾਹਮਣੇ ਜਿਹੜਾ ਇਹਨੂੰ ਲੈ ਕੇ ਆਵਾਂਗੇ ਤੇ ਫਿਰ ਸਮਝਾਊਂਗਾ ਵੀ ਯਾਰ ਇਹਦੇ 'ਚ ਕੀ ਪ੍ਰੋਬਲਮ ਆਈ ਹੈ ਜਿਹੜਾ ਇੰਨਾ ਟਾਈਮ ਲੱਗ ਗਿਆ ਸਾਨੂੰ ਇਹ ਸਾਰੀਆਂ ਚੀਜ਼ਾਂ ਕਰਨ 'ਚ, ਠੀਕ ਹੈ। ਤੇ ਬਾਕੀ ਬਈ ਪ੍ਰੋਜੈਕਟ ਇੰਨੇ ਸੌਖੇ ਨਹੀਂ ਬਣਦੇ ਇਹ ਮੇਰੀ ਨਾ ਟੈਗਲਾਈਨ ਹੋਣ ਵਾਲੀ ਹੈ, ਇਹਨੂੰ ਮੈਂ ਲਿਖਵਾਉਂਗਾ ਕਿਤੇ ਵੀ ਪ੍ਰੋਜੈਕਟ ਸੌਖੇ ਨਹੀਂ ਬਣਦੇ, ਕਿਉਂਕਿ ਜਦੋਂ ਦਾ ਮੈਂ ਇੱਥੇ ਸ਼ੁਰੂ ਕੀਤਾ ਨਾ ਕੰਮ, ਚਲੋ ਪਹਿਲਾਂ ਸੀਗਾ ਕਿ ਅਸੀਂ ਕਿਸੇ ਵਜ੍ਹਾ ਕਰਕੇ ਇਹਨੂੰ ਨਹੀਂ ਸੀ ਚਲਾ ਪਾ ਰਹੇ, ਹੁਣ ਤਾਂ ਯਾਰ ਵਜ੍ਹਾ ਆਪਣੇ ਆਪ ਹੀ ਨਿਕਲ ਕੇ ਆ ਰਹੀਆਂ ਆ, ਕਦੀ ਕੁਛ ਹੋ ਗਿਆ ਕਦੀ ਕੁਛ ਹੋ ਗਿਆ। ਆ ਜਿਹੜਾ ECM ਵਾਲਾ ਪੰਗਾ ਹੋਇਆ ਔਰ ਉਸ ਤੋਂ ਬਾਅਦ ਇਹ ਸਟਾਰਟ ਹੋਣਾ ਬੰਦ ਹੋ ਗਈ, ਇਹ ਤਾਂ ਯਾਰ ਐਕਸਪੈਕਟ ਹੀ ਨਹੀਂ ਸੀ ਕੀਤਾ ਮੈਂ। ਖੈਰ ਹੁਣ ਚੰਗਾ ਤਾਂ ਨਹੀਂ ਕਹਿ ਸਕਦਾ ਵੀ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ, ਮੈਨੂੰ ਤਾਂ ਬਹੁਤ ਬੁਰਾ ਲੱਗ ਰਿਹਾ ਹਲੇ ਫਿਲਹਾਲ। ਤੇ ਬਸ ਹੁਣ ਤੁਹਾਨੂੰ ਜਲਦੀ ਅਗਲੇ ਵਲੌਗ 'ਚ ਮਿਲੂੰਗਾ, ਕਿਉਂਕਿ ਟੈਨਸ਼ਨ ਜਿਹੜੀ ਆ ਉਹ ਘਟਦੀ ਆ, ਵੱਧਦੀ ਆ, ਬਸ ਉੱਪਰ ਥੱਲੇ ਜਾ ਰਹੀ ਹੈ, ਐਗਜ਼ੈਕਟ ਖਤਮ ਨਹੀਂ ਹੋ ਰਹੀ। ਬਸ ਨੈਕਸਟ ਵਲੌਗ 'ਚ ਦੇਖਾਂਗੇ, ਜਲਦੀ ਖਤਮ ਕਰਾਂਗੇ ਇਸ ਟੈਨਸ਼ਨ ਨੂੰ।